In this video, I'll explain about the common terms and the how to explain some event in front of police and things like this. So, if you are new, please like, subscribe, and share my channel. So, without wasting time, let's start. So, these are the common terms that mostly we hear in the news channel and we should know this. The first thing is high crime rate. In Punjabi, it means a lot of crimes in a certain area or where crime ਦਾ ਰੇਟ ਵਧਣਾ ਜਿਹੜੇ ਜਰਾਇਮ ਨੇ ਉਹਨਾਂ ਦਾ ਰੇਟ ਜਰਾਇਮ ਦੇ ਵਿੱਚ ਇਜ਼ਾਫਾ ਹੋਣਾ means high crime rate. Low crime rate means ਜਰਾਇਮ ਦੇ ਵਿੱਚ ਕਮੀ ਹੋਣਾ means low crime rate. Victims means ਜਿਹੜੇ ਬੰਦੇ ਜਰਾਇਮ ਦਾ ਸ਼ਿਕਾਰ ਹੋਏ ਮਤਲਬ ਅਗਰ ਕੋਈ ਬੰਦਾ ਜਾ ਰਿਹਾ ਗੱਡੀ 'ਤੇ ਉਹਨੂੰ ਲੁੱਟ ਲਿਆ ਗਿਆ ਅਤੇ ਉਹ ਬੰਦਾ ਵਿਕਟਮ ਆ ਉਹ ਉਹਦਾ ਨਿਸ਼ਾਨਾ ਬਣਿਆ ਉਹਦੇ ਉੱਤੇ ਜਰਾਇਮ ਹੋਇਆ ਅਤੇ ਵਿਕਟਮ ਹੁੰਦਾ ਜਿਹੜਾ ਨਿਸ਼ਾਨਾ ਬਣਦਾ ਅਤੇ ਜਿਹੜਾ ਕ੍ਰਿਮੀਨਲ ਹੁੰਦਾ ਜਿਹੜਾ ਮੁਲਜ਼ਮ ਹੁੰਦਾ ਜਿਹਨੇ ਕ੍ਰਾਈਮ ਕੀਤਾ ਹੁੰਦਾ ਜਿਹਨੇ ਜੁਰਮ ਕੀਤਾ ਹੁੰਦਾ ਅੱਗੇ ਜੁੜਦੇ ਹਾਂ ਜਦੋਂ ਵੀ ਤੁਹਾਨੂੰ ਕਿਸੇ ਵੀ ਕਿਸਮ ਦੀ ਐਮਰਜੈਂਸੀ ਹੋਵੇ ਕੋਈ ਵੀ ਐਸਾ ਮਸਲਾ ਹੋਵੇ ਤੁਸੀਂ ਪੁਲਿਸ ਨੂੰ ਕਾਲ ਕਰਨੀ ਹੈ ਕਾਲ ਦਾ ਪੁਲਿਸ ਦਾ ਨੰਬਰ ਬਣਾਉਣਾ 911 911 ਇਹਦੇ 'ਚ ਪੁਲਿਸ ਤੁਹਾਨੂੰ ਫੌਰਨ ਰਾਬਤਾ ਕਰੇਗੀ ਅਤੇ ਤੁਹਾਡੀ ਮਦਦ ਨੂੰ ਪਹੁੰਚੇਗੀ ਹੁਣ ਸੈਂਟੈਂਸ ਸ਼ੁਰੂ ਕਰਦੇ ਹਾਂ ਲੈਟਸ ਸਪੋਜ਼ there is a fire at street number 5. You can put the address according to your own situation. So ਗਲੀ ਨੰਬਰ 5 ਵਿੱਚ ਗੋਲੀ ਚੱਲੀ ਆ main thing is ਗੋਲੀ ਚੱਲੀ ਆ means fire. There is a fire. Someone has been hurt at ਕਿਤੇ ਵੀ ਤੁਸੀਂ ਲਾ ਲਿਓ Brampton. Someone has hurt at the Brampton. So you can say ਕੋਈ Brampton ਵਿੱਚ ਜ਼ਖਮੀ ਹੋਇਆ ਕੋਈ Brampton ਵਿੱਚ ਜ਼ਖਮੀ ਹੋਇਆ ਇਹ common terms ਨੇ arrest. ਪੁਲਿਸ detain a person ਇਹਦਾ ਮਤਲਬ ਹੈ ਜਿਹੜਾ ਪੁਲਿਸ ਨੇ ਫੜ ਲਿਆ ਬੰਦਾ ਉਹਨੂੰ ਕਹਿੰਦੇ ਨੇ arrest. arrest ਹੁੰਦਾ ਫੜ ਲੈਣਾ ਜਾਂ ਕੈਦ ਕਰ ਲੈਣਾ arrest. ਜਿਹੜਾ the police detained a person charged with murder ਤੇ ਇਹਨੂੰ ਪੰਜਾਬੀ 'ਚ ਕਹਾਂਗੇ ਕਤਲ ਦੇ ਇਲਜ਼ਾਮ ਵਿੱਚ ਪੁਲਿਸ ਨੇ ਇੱਕ ਬੰਦਾ ਕੈਦ ਕਰ ਲਿਆ ਕਤਲ ਦੇ ਇਲਜ਼ਾਮ ਵਿੱਚ ਪੁਲਿਸ ਨੇ ਇੱਕ ਬੰਦਾ ਕੈਦ ਕਰ ਲਿਆ ਡਿਟੇਨ ਹੁੰਦਾ ਕੈਦ ਚਾਰਜ ਹੁੰਦਾ ਇਲਜ਼ਾਮ ਵਿਦ ਮਰਡਰ ਮਦਰ 'ਤੇ ਕਤਲ ਹੁੰਦਾ ਮਰਡਰ ਔਰ ਕਿਲਡ ਅੱਗੇ ਹੁੰਦਾ ਟਿਕਟ ਜਾਂ ਫਾਈਨ ਫਾਈਨ ਮੀਨਸ ਜੁਰਮਾਨਾ ਜਦੋਂ ਗੌਰਮੈਂਟ ਜਾਂ ਪੁਲਿਸ ਤੁਹਾਡੇ 'ਤੇ ਕੋਈ ਅਗਰ ਤੁਸੀਂ ਕੋਈ ਕਾਨੂੰਨ ਦੀ ਖਿਲਾਫ ਵਰਜ਼ੀ ਕੀਤੀ ਹੋਵੇ ਜਿਵੇਂ ਪਾਰਕਿੰਗ ਗਲਤ ਲਾਤੀ ਤੇਜ਼ ਸਪੀਡ 'ਚ ਗੱਡੀ ਚਲਾ ਲਈ ਇਸ਼ਾਰਾ ਤੋੜਤਾ ਤੁਸੀਂ ਜੁਰਮ ਕਰਿਆ ਅਤੇ ਇਸ ਜੁਰਮ ਦੇ ਵਿੱਚ ਤੁਹਾਨੂੰ ਗੌਰਮੈਂਟ ਨੇ ਕੁਛ ਜੁਰਮਾਨਾ ਕਰਨਾ ਉਸ ਜੁਰਮਾਨੇ ਨੂੰ ਟਿਕਟ ਵੀ ਕਹਿੰਦੇ ਨੇ ਜਾਂ ਫਾਈਨ ਕਹਿੰਦੇ ਨੇ ਰੋਬ ਹੁੰਦਾ ਜਦੋਂ ਤੁਹਾਡੇ ਕੋਲ ਕੋਈ ਲੁੱਟ ਲਵੇ ਮਸਲਨ ਤੁਹਾਡੇ ਕੋਲ ਤੁਸੀਂ $50 ਲੱਖ ਲੈ ਕੇ ਜਾ ਰਹੇ ਹੋ ਅਤੇ ਕੋਈ ਬੰਦਾ ਤੁਹਾਨੂੰ ਗਨ ਪੁਆਇੰਟ 'ਤੇ ਉਹ ਖੋਹ ਲਵੇ ਉਹਨੂੰ ਕਹਿੰਦੇ ਨੇ ਰੋਬਡ ਲੁੱਟ ਲਿਆ ਡਾਕਾ ਮਾਰ ਲਿਆ ਡਾਕਾ ਹੁੰਦਾ ਜਿਹੜਾ ਤੁਹਾਡੇ ਹੱਥੋਂ ਕੋਈ ਲੈ ਕੇ ਜਾਵੇ ਅਤੇ ਸਟੀਲ ਹੁੰਦਾ ਚੋਰੀ
ਜਦੋਂ ਤੁਸੀਂ ਸੁੱਤੇ ਪਏ ਹੋ ਜਾਂ ਤੁਸੀਂ ਕੰਮ 'ਤੇ ਹੋ, ਪਿੱਛੋਂ ਕੋਈ ਸ਼ੈ ਚੁੱਕ ਲਵੇ, ਉਹਨੂੰ ਕਹਿੰਦੇ ਨੇ ਸਟੀਲ, ਚੋਰੀ। ਪਿਕ ਪੋਕਟ ਅਤੇ ਵਾਲਟ ਵਾਸ ਸਟੋਲਨ, ਇਹਨੂੰ ਕਹਿੰਦੇ ਨੇ ਜਿਹੜਾ ਚੋਰ ਹੁੰਦੇ ਨੇ ਜਿਹੜੇ ਤੁਹਾਡੇ ਜੇਬ ਕਤਰੇ, ਅਸਲ ਪੰਜਾਬੀ 'ਚ ਕਹਿੰਦੇ ਨੇ ਜੇਬ ਕਤਰੇ। ਜੇਬ ਕਤਰੇ ਹੁੰਦੇ ਨੇ ਜਿਹੜੇ ਤੁਹਾਡੀ ਜੇਬ ਦੇ ਵਿੱਚੋਂ, ਪੋਕਿਟ ਦੇ ਵਿੱਚੋਂ, ਜੇਬ ਦੇ ਵਿੱਚੋਂ ਤੁਹਾਡਾ ਪਰਸ ਕੱਢ ਲੈਣ, ਪੈਸੇ ਕੱਢ ਲੈਣ ਜਾਂ ਤੁਹਾਡੇ ਜਿਹੜੇ ਖ਼ਾਸ ਕਾਗਜ਼ਾਤ ਨੇ ਉਹ ਕੱਢ ਲੈਣ, ਉਹਨੂੰ ਕਹਿੰਦੇ ਨੇ ਪਿਕ ਪੋਕਟ, ਤੁਹਾਨੂੰ ਪਤਾ ਵੀ ਨਾ ਲੱਗੇ। ਔਰ ਐਕਟ ਅਤੇ ਇਹ ਕਾਰ ਜੈਕਟ ਹੁੰਦਾ ਹੈ ਕਾਰ ਖੋਹਣਾ। ਗਨ ਪੁਆਇੰਟ 'ਤੇ ਤੁਹਾਡੀ ਕਾਰ ਖੋਹ ਲਈ ਕਿਸੇ ਨੇ ਜਾਂ ਤੁਹਾਨੂੰ ਉੱਥੋਂ ਲਾਹ ਕੇ ਆ ਬਹਿ ਗਿਆ, ਉਹਨੂੰ ਕਹਿੰਦੇ ਨੇ ਕਾਰ ਜੈਕਟ ਜਾਂ ਗੱਡੀ ਖੋਹ ਲੈਣਾ, ਗੱਡੀ 'ਤੇ ਡਾਕਾ ਮਾਰਨਾ। ਐਕਸੀਡੈਂਟ ਹੁੰਦਾ ਹੈ ਹਾਦਸਾ, ਗੱਡੀ ਦਾ ਹਾਦਸਾ। ਜਦੋਂ ਗੱਡੀਆਂ ਆਪਸ ਦੇ ਵਿੱਚ ਵੱਜਦੀਆਂ ਨੇ ਅਤੇ ਇਹਦੇ ਨਤੀਜੇ 'ਚ ਕੋਈ ਜ਼ਖਮੀ ਹੁੰਦਾ ਹੈ ਜਾਂ ਗੱਡੀ ਦਾ ਨੁਕਸਾਨ ਹੁੰਦਾ ਹੈ, ਇਹਨੂੰ ਕਹਿੰਦੇ ਨੇ ਕਾਰ ਐਕਸੀਡੈਂਟ ਜਾਂ ਕਾਰ ਦਾ ਹਾਦਸਾ। ਇਹ ਕੁਛ ਟਰਮ ਸੀ ਅਤੇ ਇਸ ਤੋਂ ਇਲਾਵਾ ਜਦੋਂ ਜਦੋਂ ਤੁਸੀਂ ਜਾ ਰਹੇ ਹੋ ਜਾਂ ਕੋਈ ਲੜਾਈ ਹੋ ਜਾਵੇ, ਕਿਸੇ ਨੇ ਤੁਹਾਨੂੰ ਕੋਈ ਛੇੜਿਆ ਹੋਵੇ ਜਾਂ ਤੁਹਾਡੀ ਲੜਾਈ ਹੋ ਜਾਵੇ ਹੱਥਾਂ-ਪਾਈ, ਉਹ 'ਤੇ ਮਤਲਬ ਕਿ ਤੁਸੀਂ ਪੁਲਿਸ ਨੂੰ ਕਾਲ ਕਰ ਸਕਦੇ ਹੋ। ਅਤੇ ਉਮੀਦ ਹੈ ਕਿ ਛੋਟੀ ਜਿਹੀ ਵੀਡੀਓ ਤੁਹਾਨੂੰ ਪਸੰਦ ਆਈ ਹੋਣੀ। ਪਲੀਜ਼ ਲਾਈਕ, ਸਬਸਕ੍ਰਾਈਬ ਅਤੇ ਸ਼ੇਅਰ ਕਰ ਦਿਓ ਮੇਰਾ ਚੈਨਲ। ਸ਼ੁਕਰੀਆ।